पंथ विरोधी ताकतां भी सरकार की हल्लाशेरी ते पूरे तुरके दे नाल सरगरम हो रहे सन। ते पंजाब अंदर एक ओ सोच जन्म ले रही सी जिस सोच ने पंथ नूं सांझे जतन दे विच खड़ा कर लिया, पंजाब ते सेंटर सरकार दे विच एक भारी दीवार नूं खड़ा कर दिता। वो सोच सामने बन के आई सन 1978 दा निरंकारी कांड। निरंकारियों का मुखी गुरबचन सिंह निरंकारी उसके गुरु टम से विरोध लगाउण अते इस तों पाबंदी लाउण लई काफी वार सरकार दे सामने अपील रखी गई, पर समय दी सरकार इस गुरु टम नूं रोकण दे बजाए इस नूं हल्लेशेरी दे रही सी। नतीजे वजो पंथक भावना वाले गुरसिखां ने सांझे यतन करके पंजाब दी धरती ते इस गुरु टम दे विरोध वजो शांतमई रोस प्रदर्शन भाई फौजा सिंह अखंड कीर्तनी जत्थे वालियां दी अगवाई विच कीता। पर अगों गुरबचन निरंकारी अते उस दे गुंडियां ने निहत्ते सिंघां उपर गोलीबारी शुरू कर दित्ती, जिस दे नतीजे वजो 13 सिंह शहीद अते सैकड़ों जख्मी हो गए। निरंकारी कांड ने हर एक सिख दे अंदर इस सोच नूं अबार लिया सी कि सरकारी रवैया सिखां प्रति की आ रहा है, ते इहदे विच कामयाब होए बाबा जरनैल सिंह जी भिंडरांवाले, जिहड़े कि सिखां नूं सरकार दी उस सोच नाल रूबरू करवाउणा चाहुंदे सन, जिहड़ी सोच उन्हां नूं कदे वी उभर के सामने नहीं लियाउणा चाहुंदी सी। जिवें ही इस चीज़ नूं सरगर्म करन दे विच बाबा जरनैल सिंह जी ते होर पंथक आगू ते पंथ नूं जागरूक करन दे विच कामयाब होए, ते उस समय एक सांझे यतन नूं 26 जुलाई 1981 नूं दीवाल हाल मंजी साहब दे विच शुरू कीता गया, जिस तत्न ने जिस लहर ने सरकार दे उपर इन्ना क दबाव पा लिया सी कि अंत तां सरकार नूं ओ चीज़ करनी ही पई जिहदी तैयारी उह पहलां तों करदे आ रहे सी। लहर सी धार्मिक युद्ध मोर्चा। 26 जुलाई 1981 नूं मंजी साहिब दीवान हाल विचे विश्व सिख कन्वेंशन वालों पंथ दी हक्कां लई परम युद्ध मोर्चा लगाया गया, जिस विच सरकार नूं 45 मंगां दा मंग पत्र भी दित्या गया अते इस दे नाल ही श्री अनंदपुर साहिब दे मत नूं ही मनण लई सरकार नूं 31 अगस्त दा समां दित्या गया। पंथ दीआं सिरमौर जथेबंदियां जिहदे विच श्रोमणी अकाली दल, श्रोमणी गुरद्वारा प्रबंधक कमेटी, उहदे नाल बाबा जरनैल सिंह जी खालसा भिंडरांवालिआं वल्लों होर जथेबंदियां वल्लों सांझे तौर ते आरंभी इस लहर नूं पूरी ही सिख जगत वल्लों एक खुला समर्थन मिल रहा सी। हर दिन सिख अपनी निरंतर गिरफ्तारी नूं जारी कर रहे सन ते सरकार नूं उस समय दे विच दर्शा रहे सन कि पंथ समुचे तौर ते हुण अपने हक्कां नूं लैण दे लई सरगर्म हो चुकिया है, पर पंथ विरोधी ताकतां हजे भी उस चीज़ नूं दबाउण दे विच लगियां होईयां सन, जिस विच एक इहो जिहा कांड वापरिया जिसने इस लहर नूं होर भी सरगर्म कर दिता। उह सी पंजाब केसरी दे संपादक लाला जगत नारायण दी हत्या। लाला जगत नारायण नूं संजय जरनैल सिंह जी आप काफ़ी वार पढ़ते सी, पर जिस समय उहदियां पंथ विरोधी गल्लां ने पंजाब दे विच सेंटर दी सरकार दे उस मनसूबे नूं दर्शा दिता, जिहड़े मनसूबे तैयार कर रही सी कि किवें पंजाब दे विच फिरका प्रस्त सोच नूं उभारिया जावे, सरकार उही नीति अपना रही सी कि जिहड़ी भी दित्ती उहनां तों पहलां उहनां नूं ही अंग्रेज़ां वल्लों अपनाई गई सी। सरकार ने पंजाब दे विच भरा मारू जंग नूं शुरू कर दिता सी ते फिरका प्रस्त सोच दे तहत किराए दे गुंडियां दे नाल कई बेकसूर लोगों की हत्या भी की। इन बेकसूर कई हिंदू, कई मुसलमान ते सिखां नूं मारिया गया, जिहदे नाल दस्सिया गया कि पंजाब दे विच इस समय फिरका प्रस्त सोच किन्नी कु उभरी पई है। इस सारी चीज़ नूं अग देण दा काम उस समय लाला जगत नारायण ने, पर सरकार ने गिरफ्तार किया बाबा जरनैल सिंह जी खालसा भिंडरांवालिआं नूं। सरकार नूं इह लग्गिआ सी कि इन्हां दी गिरफ्तारी दे नाल ओह सोच आस्ते आस्ते दबदी जाएगी जिस लहर नूं बाबा जरनैल सिंह जी ने आप ही आरंभ करवाया सी। होया इहदे बिल्कुल ही उल्ट, सोच
दबनी सी की सी ओ ता होर ही अगा माधू सोच नाल अगे वधी गई। पंथ ने समुचे तौर ते इको वंगार दे नाल सरकार नू दबाव दिता अते अखीर दे विच जदों बाबा जरनैल सिंह जी खालसा भिंडरा वालियां दा कोई भी गुण साबित नहीं होया तां सरकार नू बाबा जरनैल सिंह खालसा भिंडरा वालियां नू रिहा करना ही पिया। ਇਹ ਇੱਕ ਬਹੁਤ ਵੱਡੀ ਜਿੱਤ ਸੀ ਜਿਹੜਾ ਦਰਸਾ ਰਿਹਾ ਸੀ ਪੰਥਕ ਸੋਚ ਹੁਣ ਸਰਕਾਰ ਨੀਤੀਆਂ 'ਤੇ ਪੂਰਨ ਤੌਰ 'ਤੇ ਭਾਰੀ ਪੈ ਰਹੀ ਹੈ ਅਤੇ ਅੱਗੇ ਜਾ ਕੇ ਜੇਕਰ ਇਹੀ ਸੋਚ ਬਰਕਰਾਰ ਰਹੀ ਅੱਜ ਕੌਮ ਦੀ ਰੂਪ ਰੇਖਾ ਅਲੱਗ ਹੋਣੀ ਸੀ। ਪਰ ਕਹਿੰਦੇ ਨੇ ਕਿ ਜਿੱਥੇ ਆਪਣਾ ਘਰ ਹੋਵੇ ਉੱਥੇ ਕਈ ਆਪਣੇ ਘਰ ਨੂੰ ਜਵਾਉਣ ਦੇ ਵਾਲੇ ਵੀ ਹੋਣ। ਸਿੱਖਾਂ ਦੇ ਵਿੱਚ ਵੀ ਐਸੇ ਲੀਡਰਾਂ ਨੇ ਆਪਣੇ ਪੰਥ ਦੇ ਨਾਲ ਗਦਾਰੀ ਕਰਕੇ ਅਤੇ ਸਰਕਾਰ ਦੇ ਨਾਲ ਕੌਮ ਦੇ ਨਾਲ ਇੱਕੋ ਜਿਹੀ ਨੀਤੀ ਅਪਣਾ ਕੇ ਉਹ ਦੱਸ ਰਹੇ ਸਨ ਕਿ ਉਹਨਾਂ ਦਾ ਅਸਲੀ ਰੂਪ ਕੀ ਹੈ। ਉਹਦਾ ਨਤੀਜਾ ਹੀ ਇਹ ਹੋਇਆ ਕਿ ਸਰਕਾਰ ਨੇ ਹੁਣ ਪੰਥ ਨੂੰ ਦਬਾਉਣ ਦੇ ਲਈ ਆਪਣਾ ਸਭ ਤੋਂ ਵੱਡਾ ਖੇਲ ਸ਼ੁਰੂ ਕਰ ਦਿੱਤਾ। ਪੰਜਾਬ ਨੂੰ ਦੇਸ਼ ਦੁਨੀਆ ਤੋਂ ਅਲੱਗ ਕਰ ਦੇਣਾ, ਪੰਜਾਬ ਦੇ ਹਕੂਕਾਂ ਨੂੰ ਖਤਮ ਕਰ ਦੇਣਾ ਅਤੇ ਪੰਜਾਬ ਨੂੰ ਪੰਜਾਬ ਦੀ ਸਰਕਾਰ ਨੂੰ ਕਰਾ ਕੇ ਇਹਦੇ ਉੱਪਰ ਸੈਂਟਰ ਦੀ ਸਰਕਾਰ ਨੂੰ ਲਾਗੂ ਕਰ ਦੇਣਾ। ਇਹੀ ਹੋਇਆ ਅਤੇ ਪੰਜਾਬ ਦੇ ਵਿੱਚ ਜਿਸ ਸਮੇਂ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਜਮਾ ਲਿਆ ਸਮੇਂ ਤੋਂ ਹੀ ਪੰਥਕ ਸੋਚ ਰੱਖਣ ਵਾਲੇ ਹਿਰਦੇ ਗੱਲ ਸਮਝ ਗਏ ਸਨ ਕਿ ਹੁਣ ਕਿਹੜੇ ਮਨਸੂਬੇ ਇਹ ਸਾਹਮਣੇ ਬਣ ਕੇ ਆ ਰਹੇ ਨੇ। ਇਹੀ ਮਨਸੂਬੇ ਅੱਗੇ ਚੱਲ ਕੇ 1984 ਦਾ ਤੀਜਾ ਘੱਲੂਘਾਰੇ ਦੇ ਰੂਪ ਦੇ ਵਿੱਚ ਸਾਹਮਣੇ ਬਣ ਗਿਆ। ਸਨ 1984 ਦੀ ਆਰੰਭਤਾ ਤੋਂ ਹੀ ਸਰਕਾਰ ਨੇ ਫਿਰਕਾ ਪ੍ਰਸਤ ਨੀਤੀ ਦੇ ਤਹਿਤ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਵਿੱਚ CRP ਵੱਲੋਂ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵੀ ਅਤੇ ਫਾਇਰਿੰਗ ਕਰਨਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਕਰਨੀ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ 'ਤੇ ਪਾਬੰਦੀ ਲਗਾਉਣੀ ਅਤੇ ਹੋਰ ਘਟਨਾਵਾਂ ਜ਼ਾਹਿਰ ਕਰ ਰਹੀ ਸਨ ਕਿ ਸਰਕਾਰ ਦਾ ਪੰਥ ਅਤੇ ਪੰਜਾਬ ਪ੍ਰਤੀ ਕੀ ਮਨਸੂਬਾ ਹੈ। ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ 15 ਦਸੰਬਰ 1983 ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਲਾਗਲੀ ਇਮਾਰਤ ਵਿੱਚ ਠਹਿਰ ਕੇ ਪੰਥ ਨੂੰ ਜਥੇਬੰਦ ਕਰ ਰਹੇ ਸਨ, ਜਿਸ ਨੂੰ ਦੇਖਦੇ ਹੋਏ ਸਰਕਾਰ ਨੇ ਜੂਨ 1984 ਦੇ ਸੰਤਾਪ ਦੀ ਕਾਲਣਾ ਸ਼ੁਰੂ ਕਰ ਦਿੱਤਿਆ ਅਤੇ 1 ਜੂਨ 1984 ਨੂੰ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ CRP ਦੇ ਚੌਂ ਚੁਫੇਰੇ ਘੇਰਾਬੰਦੀ ਕਰਕੇ ਤਕਰੀਬਨ 7 ਘੰਟੇ ਅੰਧੇਵਾਰੀ ਗੋਲੀਆਂ ਚਲਾਈਆਂ, ਜਿਸ ਵਿੱਚ 11 ਬੰਦੇ ਸ਼ਹੀਦ ਅਤੇ ਦਰਜਨਾਂ ਤੋਂ ਵੱਧ ਜ਼ਖਮੀ ਹੋ ਗਏ ਸਨ। ਕੁਝ ਇੱਕ ਸਿਆਸੀ ਵਿਸ਼ਲੇਸ਼ਣ ਇਹ ਦੱਸਦੇ ਨੇ ਕਿ ਕੇਂਦਰ ਸਰਕਾਰ ਨੇ ਹੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਹਲੇਸ਼ਰੀ ਦਿੱਤੀ ਸੀ ਅਤੇ ਉੱਥੇ ਅਕਾਲੀ ਦਲ ਦੇ ਖਿਲਾਫ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖੜ੍ਹਾ ਕੀਤਾ ਸੀ। ਇਹ ਗੱਲ ਉਹਨਾਂ ਦੇ ਕਹਿਣ ਮੁਤਾਬਕ ਕਿੱਥੋਂ ਤੱਕ ਜਾਇਜ਼ ਨੇ ਉਹ ਆਪ ਹੀ ਜਾਣਦੇ ਨੇ, ਪਰ 1 ਜੂਨ ਦੀ ਫਾਇਰਿੰਗ ਇਸ ਗੱਲ ਨੂੰ ਗਵਾਹ ਦੇ ਰਹੀ ਸੀ ਕਿ ਲੜਾਈ ਸਰਕਾਰ ਦੀ ਅਕਾਲੀ ਦਲ ਨਾਲ ਨਹੀਂ, ਬਾਬਾ ਜਰਨੈਲ ਸਿੰਘ ਨਾਲ ਨਹੀਂ, ਸਗੋਂ ਸਮੁੱਚੀ ਪੰਥ ਨਾਲ ਸੀ। ਵਿਰੋਧਤਾ ਕੇਵਲ ਬਾਬਾ ਜਰਨੈਲ ਸਿੰਘ ਦੀ ਸੋਚ ਨਾਲ ਨਹੀਂ ਸੀ, ਸਮੁੱਚੀ ਪੰਥਕ ਸੋਚ ਦੇ ਨਾਲ ਸੀ। ਇਸੇ ਕਰਕੇ ਹੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਫਾਇਰਿੰਗ ਕੀਤੀ ਗਈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ 222 ਵਰ੍ਹਿਆਂ ਬਾਅਦ ਹਮਲਾ ਕੀਤਾ ਗਿਆ। ਐਸਾ ਹੀ ਹਮਲਾ 222 ਵਰ੍ਹਿਆਂ ਪਹਿਲਾਂ ਅਬਦਾਲੀ ਦੁਰਾਨੀ ਵਰਗਿਆਂ ਨੇ ਵੀ ਕੀਤਾ ਅਤੇ ਉਹਨਾਂ ਨੇ ਵੀ ਐਸੇ ਹਮਲੇ ਕਰਕੇ ਪੰਥਕ ਸੋਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਕੇਂਦਰ ਦੀ ਸਰਕਾਰ ਇਸੇ ਨੀਤੀ ਨੂੰ ਅਪਣਾਉਂਦੇ ਹੋਏ ਪੰਥਕ ਸੋਚ ਨੂੰ ਦਬਾ ਰਹੀ ਸੀ ਇਸਰੋ ਅਤੇ ਦੂਜੇ ਪਾਸੇ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਰ ਸੀਨੀਅਰ ਲੀਡਰਸ, ਸਮੁੱਚੀ ਪੰਥਕ ਜਥੇਬੰਦੀਆਂ, ਪੰਥਕ ਹਿਰਦੇ ਇਸ ਗੱਲ ਤੋਂ ਸਮਝ ਰਹੇ ਸਨ ਕਿ ਸਰਕਾਰ ਨੇ ਆਪਣੇ ਮਨਸੂਬੇ ਨੂੰ ਪੂਰਨ ਤੌਰ 'ਤੇ ਤਿਆਰ ਕਰ ਦਿੱਤਾ ਹੈ। ਸਰਕਾਰ ਨੇ ਜਿਸ ਮਨਸੂਬੇ ਨੂੰ ਪੂਰਾ ਕਰਨਾ ਸੀ ਕੁਝ ਦਿਨਾਂ ਦੇ ਬਾਅਦ ਉਸ ਸਮੁੱਚੇ ਉਸਨੇ ਹੀ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਇੱਕ ਖਾਸ ਸਥਾਨ ਬਣਾ ਲੈਣਾ ਸੀ। ਉਹੀ ਸਥਾਨ ਸੀ 1984 ਦਾ ਤੀਜਾ ਘੱਲੂਘਾਰਾ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੁੱਚੇ ਤੌਰ 'ਤੇ ਜਥੇਬੰਦ ਹੋ ਕੇ ਦੀ ਸਰਕਾਰ ਨੂੰ ਵੰਗਾਰਿਆ ਅਤੇ ਦੱਸਿਆ ਕਿ ਸਿੱਖ ਇਸ ਹਮਲੇ ਦਾ ਜਵਾਬ ਆਪਣੇ ਤੌਰ 'ਤੇ ਦੇਵਣਗੇ ਅਤੇ ਕੇਂਦਰ ਸਰਕਾਰ ਦੀ ਪੰਜਾਬ ਪ੍ਰਤੀ ਜਿਹੜੀ ਭਾਵਨਾ ਉੱਭਰ ਕੇ ਆ ਰਹੀ ਹੈ ਇਸ ਭਾਵਨਾ ਦਾ ਮੂੰਹ ਤੋੜ ਜਵਾਬ ਵੀ ਸਿੱਖ ਦੇਣ ਦੇ ਲਈ ਹੁਣ ਤਿਆਰ ਨੇ।
ਇਹੋ ਜਿਹੀ ਨਿਡਰਤਾ ਨੂੰ ਦੇਖਦੇ ਹੋਈ ਕੇਂਦਰ ਸਰਕਾਰ ਤਿਆਰੀ ਨੂੰ ਪੂਰਨ ਤੌਰ 'ਤੇ ਆਰੰਭ ਕਰਕੇ ਕਾਰਜ ਸ਼ੁਰੂ ਵੀ ਕਰ ਦਿੱਤੇ ਸਨ ਜਿਹਦੇ ਤਹਿਤ ਪੰਜਾਬ ਨੂੰ ਦੇਸ਼ ਦੁਨੀਆ ਦੇ ਨਾਲ ਤੋਂ ਕੇਂਦਰ ਸਰਕਾਰ ਦਾ ਕਬਜ਼ਾ ਕਰਵਾਉਣਾ ਅਤੇ ਨਾਲ ਦੇ ਨਾਲ ਭਾਰਤੀ ਫੌਜ ਨੂੰ ਵੀ ਉੱਥੇ ਭੇਜ ਦੇਣਾ ਦਰਸਾਰੇ ਸਰਕਾਰ ਨੇ ਉਸ ਮਨਸੂਬੇ ਨੂੰ ਤਿਆਰੀ ਦੇ ਦਿੱਤੀ ਹੈ ਜਿਸ ਮਨਸੂਬੇ ਦੀ ਪੂਰਤੀ ਦੇ ਲਈ ਕਾਫੀ ਸਮੇਂ ਤੋਂ ਸਰਗਰਮ ਸਨ ਸੋ ਅੱਜ ਦੀ ਵੀਡੀਓ ਵਿੱਚ ਕੇਵਲ ਇੰਨਾ ਹੀ ਅਗਲੇ ਐਪੀਸੋਡ ਦੇ ਵਿੱਚ ਫਿਰ ਤੋਂ ਅਗਲੀ ਵਿਚਾਰ ਆਪ ਜੀ ਦੇ ਨਾਲ ਰੱਖਾਂਗੇ ਤਦ ਤੱਕ ਲਈ ਦਾਸ ਪ੍ਰਭਜੋਤ ਸਿੰਘ ਨੂੰ ਦਿਓ ਇਜਾਜ਼ਤ ਜੇਕਰ ਆਪ ਜੀ ਨੂੰ ਇਹ ਵੀਡੀਓ ਅੱਛੀ ਲੱਗੇ ਤਾਂ ਜ਼ਰੂਰ ਇਹਨੂੰ ਅੱਗੇ ਸ਼ੇਅਰ ਕਰੋ ਕਮੈਂਟਾਂ ਰਾਹੀਂ ਆਪਣੇ ਸੁਝਾਅ ਦਿਓ ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਮਿਲਦੇ ਹਾਂ ਅਗਲੇ ਐਪੀਸੋਡ ਤੁਸੀਂ ਜੁੜੇ ਰਹੋ ਵਿਰਸਾ ਤੈਨੂੰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।